ਹੈਲੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਟੌਪਿਕ ਸ਼ੇਅਰ ਕਰਨ ਜਾ ਰਿਹਾ ਹਾਂ ਜੋ ਕਿ ਟਾਈਪਿੰਗ ਟੈਸਟ ਰਿਗਾਰਡਿੰਗ ਬਹੁਤ ਹੀ ਸਾਰਿਆਂ ਲਈ ਇੰਪੋਰਟੈਂਟ ਟੌਪਿਕ ਹੈ। ਦੋਸਤੋ, ਅੱਜ ਦੇ ਇਸ ਟੌਪਿਕ ਦੇ ਵਿੱਚ ਆਪਾਂ ਨਰਵਸਨੈਸ ਬਾਰੇ ਗੱਲ ਕਰਾਂਗੇ। ਜਿਵੇਂ ਕਿ ਹੁਣ ਆਪਣਾ ਟਾਈਪਿੰਗ ਟੈਸਟ 24 ਤਰੀਕ ਤੋਂ ਸ਼ੁਰੂ ਹੋ ਰਿਹਾ ਹੈ, ਬਸ 2 ਕੁ ਦਿਨ ਹੀ ਬਾਕੀ ਹਨ ਅਤੇ ਆਪਣੇ ਸਾਰੇ ਦੋਸਤਾਂ ਨੇ ਟਾਈਪਿੰਗ ਟੈਸਟ ਦੇਣ ਜਾਣਾ ਹੈ ਅਤੇ ਬਹੁਤ ਹੀ ਨਰਵਸਨੈਸ ਸਾਰਿਆਂ ਦੇ ਵਿਚਕਾਰ ਹੈ। ਅਤੇ ਕਈ ਮੇਰੇ ਦੋਸਤ ਤਾਂ ਡੈਮੋ ਟੈਸਟ ਦੇ ਵਿੱਚ ਹੀ ਬਹੁਤ ਨਰਵਸਨੈਸ ਦਿਖਾ ਰਹੇ ਸੀ। ਇਹ ਵੀ ਕਹਿ ਰਹੇ ਸੀ ਕਿ ਜਦੋਂ ਉਹਨਾਂ ਨੇ ਡੈਮੋ ਦੇ ਵਿੱਚ ਆਪਣੀ ਪ੍ਰੈਕਟਿਸ ਕਰਕੇ ਦੇਖੀ ਤਾਂ ਬਹੁਤ ਹੀ ਉਹਨਾਂ ਨੂੰ ਨਰਵਸਨੈਸ ਫੀਲ ਹੋਈ। ਅਤੇ ਐਗਜ਼ਾਮ ਸੈਂਟਰ ਦੇ ਵਿੱਚ ਵੀ ਜਾ ਕੇ ਇਹੀ ਹਾਲ ਰਹੇਗਾ ਦੋਸਤੋ। ਕਈ ਮੇਰੇ ਦੋਸਤ ਬਹੁਤ ਹੀ ਨਰਵਸ ਫੀਲ ਕਰਨਗੇ, ਘਬਰਾਉਣਗੇ, ਬਟ ਤੁਹਾਨੂੰ ਘਬਰਾਉਣ ਦੀ ਕੋਈ ਗੱਲ ਨਹੀਂ ਦੋਸਤੋ। ਅੱਜ ਮੈਂ ਤੁਹਾਡੇ ਨਾਲ ਜੋ ਗੱਲਾਂ ਸ਼ੇਅਰ ਕਰਨ ਜਾ ਰਿਹਾ ਇਸ ਦੇ ਵਿੱਚ ਇਹ ਤੁਸੀਂ ਸਾਰਿਆਂ ਨੇ ਧਿਆਨ ਨਾਲ ਸੁਣਨੀਆਂ ਹਨ ਅਤੇ ਤੁਹਾਨੂੰ ਪੂਰਾ ਵੀ ਨਰਵਸ ਨਹੀਂ ਫੀਲ ਹੋਵੇਗਾ ਉੱਥੇ ਜਾ ਕੇ ਟਾਈਪਿੰਗ ਟੈਸਟ ਦੇ ਵਿੱਚ। ਅਤੇ ਦੋਸਤੋ, ਅੱਜ ਦਾ ਇਹ ਟੌਪਿਕ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਟਾਈਪਿੰਗ ਟੈਸਟ ਦੌਰਾਨ ਘਬਰਾਹਟ ਤੋਂ ਬਚਣ ਲਈ। ਦੋਸਤੋ, ਟਾਈਪਿੰਗ ਟੈਸਟ ਦੇ ਵਿੱਚ ਘਬਰਾਹਟ ਤੋਂ ਕਿਵੇਂ ਬਚੀਏ, ਇਹਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ। ਸਭ ਤੋਂ ਪਹਿਲੀ ਗੱਲ ਕਰੀਏ ਦੋਸਤੋ, ਘਰੋਂ ਡੇਲੀ ਵਾਈ ਡਾਈਟ ਖਾ ਕੇ ਜਾਓ। ਜਿਵੇਂ ਆਪਾਂ ਡੇਲੀ ਦਾ ਖਾਣਾ ਖਾਂਦੇ ਹਾਂ ਦੋਸਤੋ, ਮਤਲਬ ਕਿ ਡੇਲੀ ਜੋ ਵੀ ਆਪਾਂ ਫੂਡ ਖਾਂਦੇ ਹਾਂ ਉਹੀ ਖਾ ਕੇ ਜਾਣਾ। ਕੁਛ ਇੱਦਾਂ ਦਾ ਨਹੀਂ ਖਾਣਾ ਵੀ ਆਪਾਂ ਨੂੰ ਥੋੜ੍ਹਾ ਓਵਰ ਫੀਲ ਹੋਣ ਲੱਗ ਜਾਵੇ, ਮਤਲਬ ਕਿ ਕੋਈ ਹੈਡੇਕ ਹੋਣ ਲੱਗ ਜਾਵੇ। ਇੱਕ ਤਾਂ ਟੈਨਸ਼ਨ ਹੋਵੇਗੀ ਪੇਪਰ ਦੀ ਅਤੇ ਟਾਈਪਿੰਗ ਟੈਸਟ ਦੀ, ਇੱਕ ਦੂਜੀ ਆਪਾਂ ਨੂੰ ਕਿਤੇ ਖਾਣਾ ਆਪਾਂ ਨੂੰ ਖਰਾਬ ਕਰੇ। ਤੁਸੀਂ ਡੇਲੀ ਵਾਲਾ ਖਾਣਾ ਹੀ ਖਾਣਾ ਹੈ ਤਾਂ ਜੋ ਕੋਈ ਤੁਹਾਡੇ ਵਿੱਚ ਚੇਂਜ ਨਾ ਆਵੇ। ਨੈਕਸਟ ਦੋਸਤੋ, ਆਪਣੇ ਨਾਲ ਪਾਣੀ ਦੀ ਬੋਤਲ ਜ਼ਰੂਰ ਲੈ ਕੇ ਜਾਇਓ। ਜਿਵੇਂ ਕਿ ਘਬਰਾਹਟ ਦਾ ਡਰ ਹੈ ਦੋਸਤੋ, ਪਾਣੀ ਵੀ ਪੀਣਾ ਜ਼ਰੂਰੀ ਹੈ। ਜਿੰਨਾ ਜ਼ਿਆਦਾ ਪਾਣੀ ਪੀਓਗੇ ਉਨਾ ਤੁਸੀਂ ਘਬਰਾਹਟ ਤੋਂ ਬਚੋਗੇ ਅਤੇ ਤੁਹਾਨੂੰ ਘਬਰਾਹਟ ਨਹੀਂ ਫੀਲ ਹੋਵੇਗੀ। ਆਪਣੇ ਆਪ ਨੂੰ ਪਾਣੀ ਪੀਣਾ ਅਤੇ ਫਰੈਸ਼ ਰੱਖਣਾ। ਨੈਕਸਟ ਦੋਸਤੋ, ਘਰ ਤੋਂ ਐਗਜ਼ਾਮ ਸੈਂਟਰ ਲਈ ਸਮੇਂ 'ਤੇ ਨਿਕਲੋ। ਜੇ ਤੁਸੀਂ ਦੋਸਤੋ ਆਪਣਾ ਘਰ ਤੋਂ ਟਾਈਮ ਸਿਰ ਚੱਲੋਗੇ ਅਤੇ ਤੁਸੀਂ ਐਗਜ਼ਾਮ ਸੈਂਟਰ ਵੀ ਟਾਈਮ ਸਿਰ ਪਹੁੰਚ ਜਾਓਗੇ। ਰਸਤੇ 'ਚ ਕੋਈ ਵਿਘਨ ਵੀ ਨਹੀਂ ਆਉਂਦੀ। ਕਈ ਵਾਰੀ ਕੋਈ ਮਤਲਬ ਕਿ ਵਿਘਨ ਦੇ ਕਾਰਨ ਆਪਾਂ ਲੇਟ ਹੋ ਜਾਂਦੇ ਹਾਂ ਅਤੇ ਮਤਲਬ ਕਿ ਆਪਾਂ ਨੂੰ ਟੈਨਸ਼ਨ ਹੋਰ ਜ਼ਿਆਦਾ ਪੈ ਜਾਂਦੀ ਹੈ, ਫਿਰ ਆਪਾਂ ਉੱਥੇ ਵੀ ਵਧੀਆ ਪਰਫੋਰਮ ਨਹੀਂ ਕਰ ਪਾਉਂਦੇ। ਤਾਂ ਕਰਕੇ ਤੁਸੀਂ ਸਾਰਿਆਂ ਨੇ ਘਰ ਤੋਂ ਟਾਈਮ ਸਿਰ ਹੀ ਨਿਕਲਣਾ ਹੈ ਦੋਸਤੋ ਅਤੇ ਉੱਥੇ ਟਾਈਮ ਸਿਰ ਪਹੁੰਚ ਜਾਣਾ ਹੈ। ਅਤੇ ਦੋਸਤੋ, ਨੈਕਸਟ ਪੁਆਇੰਟ ਹੈ ਆਪਣੇ ਨਾਲ ਪੋਜ਼ੀਟਿਵ ਥਿੰਕਿੰਗ ਵਾਲਾ ਸਾਥੀ ਲੈ ਕੇ ਜਾਓ। ਦੋਸਤੋ, ਇਹ ਗੱਲ ਵੀ ਤੁਸੀਂ ਬਹੁਤ ਧਿਆਨ ਰੱਖਣੀ ਹੈ। ਜੋ ਦੋਸਤ ਤੁਹਾਡੇ ਨਾਲ ਮਤਲਬ ਕਿ ਡੇਲੀ ਗੱਲਬਾਤ ਕਰਦਾ ਰਹਿੰਦਾ ਹੈ ਅਤੇ ਉਹਦੀ ਚੰਗੀ ਸੋਚ ਹੈ, ਜਾਂ ਤਾਂ ਉਸ ਦੋਸਤ ਸਾਥੀ ਨੂੰ ਆਪਣੇ ਨਾਲ ਲੈ ਕੇ ਜਾਓ, ਜਾਂ ਫਿਰ ਤੁਸੀਂ ਆਪਣੇ ਘਰ ਦੇ ਕਿਸੇ ਮੈਂਬਰ ਨੂੰ ਲੈ ਕੇ ਜਾਓ ਜੋ ਕਿ ਮਤਲਬ ਕਿ ਤੁਹਾਨੂੰ ਪੋਜ਼ੀਟਿਵ ਥਿੰਕਿੰਗ ਦੇਵੇ ਅਤੇ ਤੁਹਾਡੇ ਨਾਲ ਟਾਈਪਿੰਗ ਟੈਸਟ ਰਿਲੇਟਡ ਕੋਈ ਨੈਗੇਟਿਵ ਗੱਲ ਨਾ ਕਰੇ ਅਤੇ ਤੁਹਾਨੂੰ ਥੋੜ੍ਹੀ ਖੁਸ਼ੀ ਦੇਵੇ ਉੱਥੇ ਜਾ ਕੇ ਵੀ, ਤਾਂ ਜੋ ਤੁਸੀਂ ਘਬਰਾਓ ਨਾ। ਨੈਕਸਟ ਦੋਸਤੋ, ਐਗਜ਼ਾਮ ਸੈਂਟਰ ਵਿੱਚ ਪਹੁੰਚਣ ਤੋਂ ਬਾਅਦ ਗਰੁੱਪਸ ਵਿੱਚ ਨਾ ਖੜੋ। ਮੇਰੇ ਕਈ ਵੀਰ ਐਗਜ਼ਾਮ ਸੈਂਟਰ ਦੇ ਵਿੱਚ ਜਾ ਕੇ ਗਰੁੱਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ ਦੋਸਤੋ, ਜਦ ਕਿ ਗਰੁੱਪਸ ਦੇ ਵਿੱਚ ਆਪਾਂ ਨੂੰ ਖੜ੍ਹਨਾ ਨਹੀਂ ਚਾਹੀਦਾ ਐਗਜ਼ਾਮ ਤੋਂ ਪਹਿਲਾਂ। ਐਗਜ਼ਾਮ ਤੋਂ ਬਾਅਦ ਜਿੱਦਾਂ ਵੀ ਮਰਜ਼ੀ ਤੁਸੀਂ ਆਪਣੇ ਦੋਸਤਾਂ ਨੂੰ ਮਿਲ ਲਵੋ, ਬਟ ਐਗਜ਼ਾਮ ਤੋਂ ਪਹਿਲਾਂ ਕਿਸੇ ਨੂੰ ਨਾ ਮਿਲੋ, ਕਿਉਂਕਿ ਕੁਝ ਦੋਸਤ ਇੱਦਾਂ ਦੀ ਗੱਲ ਕਰ ਦਿੰਦੇ ਹਨ ਤਾਂ ਆਪਾਂ ਨੂੰ ਘਬਰਾਹਟ ਹੋ ਜਾਂਦੀ ਹੈ ਅਤੇ ਆਪਾਂ ਟੈਸਟ ਦੇ ਵਿੱਚ ਉੱਦਾਂ ਆਪਾਂ ਪਰਫੋਰਮ ਨਹੀਂ ਕਰ ਪਾਵਾਂਗੇ। ਕੋਈ ਦੋਸਤ ਕਹਿ ਸਕਦੇ ਹਾਂ ਤੁਹਾਨੂੰ ਵੀ ਪੈਰਾ ਬਹੁਤ ਔਖਾ ਆ ਰਿਹਾ ਹੈ, ਜਾਂ ਫਿਰ ਕੀ ਬਣੂਗਾ, ਕਿੱਦਾਂ ਦਾ ਸੋਫਟਵੇਅਰ ਹੈ, ਕੋਈ ਇੱਦਾਂ ਦੀਆਂ ਗੱਲਾਂ ਕਰ ਲੈਂਦੇ ਆ। ਅਤੇ ਤੁਸੀਂ ਇਹ ਸਾਰੀਆਂ ਗੱਲਾਂ ਤੋਂ ਦੂਰ ਰਹਿਣਾ ਦੋਸਤੋ। ਸਿਰਫ ਤੁਸੀਂ ਟਾਈਮ ਸਿਰ ਹੀ ਜਾਓ ਅਤੇ ਆਪਣੇ ਕਿਸੇ ਮੈਂਬਰ ਨਾਲ, ਜੋ ਵੀ ਮੈਂ ਤੁਹਾਨੂੰ ਪਿਛਲੇ ਪੁਆਇੰਟ 'ਚ ਦੱਸਿਆ ਹੈ, ਪੋਜ਼ੀਟਿਵ ਥਿੰਕਿੰਗ ਵਿਅਕਤੀ ਨਾਲ ਖੜ੍ਹੇ ਰਹਿਣਾ ਹੈ ਅਤੇ ਸਿੱਧਾ ਐਗਜ਼ਾਮ ਸੈਂਟਰ ਦੇ ਅੰਦਰ ਜਾਣਾ ਹੈ। ਅਤੇ ਉਸ ਤੋਂ ਬਿਨਾਂ ਤੁਸੀਂ ਕਿਸੇ ਵੀ ਗਰੁੱਪ ਦੇ ਵਿੱਚ ਨਹੀਂ ਖੜ੍ਹਨਾ, ਨਾ ਕੋਈ ਗੱਲ ਕਰਨੀ ਹੈ। ਨੈਕਸਟ ਦੋਸਤੋ, ਟੈਪ ਟੈਸਟ ਦੇ ਕੇ ਵਾਪਸ ਆਏ ਪ੍ਰੀਖਿਆਰਥੀਆਂ ਨਾਲ ਘੱਟ ਗੱਲ ਕਰੋ। ਦੋਸਤੋ, ਇਹ ਵੀ ਬਹੁਤ ਹੀ ਇੰਪੋਰਟੈਂਟ ਗੱਲ ਹੈ, ਕਿਉਂਕਿ ਮੇਰੇ ਕਈ ਦੋਸਤ ਕੀ ਕਰਦੇ ਆ, ਜਦੋਂ ਕੋਈ ਐਗਜ਼ਾਮ ਸੈਂਟਰ ਤੋਂ ਬਾਹਰ ਆਉਂਦਾ ਤਾਂ ਉਹਨੂੰ ਪੁੱਛਣ ਲੱਗ ਜਾਂਦੇ ਆ ਕਿੱਦਾਂ ਦਾ ਪੈਰਾ ਆ ਰਿਹਾ ਹੈ, ਸੌਫਟਵੇਅਰ ਕਿੱਦਾਂ ਹੈ, ਕਿੱਦਾਂ ਦੀ ਵਰਕਿੰਗ ਹੈ, ਮੇਰਾ ਟੈਪ ਟੈਸਟ ਕਲੀਅਰ ਹੋ ਜੂ, ਤੁਹਾਡੀ ਕਿੰਨੀ ਸਪੀਡ ਨਿਕਲੀ, ਕਿੰਨੀਆਂ ਐਕੂਰੇਸੀ ਆਈ। ਦੋਸਤੋ, ਤੁਸੀਂ ਅਭਿਆਸ ਪਹਿਲਾਂ ਹੀ ਕਰ ਚੁੱਕੇ ਆ, ਤੁਹਾਡੀ ਸਪੀਡ ਤੁਹਾਡੇ 'ਤੇ ਡਿਪੈਂਡ ਕਰਦੀ ਹੈ, ਤੁਹਾਡੀ ਐਕੂਰੇਸੀ ਤੁਹਾਡੇ 'ਤੇ ਡਿਪੈਂਡ ਕਰਦੀ ਹੈ। ਹੁਣ ਇਹ ਨਹੀਂ ਕਿ ਤੁਸੀਂ 5-10 ਮਿੰਟ ਪਹਿਲਾਂ ਪੈਰੇ ਬਾਰੇ ਪਤਾ ਕਰ ਲਓਗੇ, ਤੁਹਾਡੀ ਸਪੀਡ ਵੱਧ ਜਾਵੇਗੀ, ਐਕੂਰੇਸੀ ਘੱਟ ਜਾਵੇਗੀ, ਵੱਧ ਜਾਵੇਗੀ, ਜਾਂ ਸੌਫਟਵੇਅਰ ਬਾਰੇ ਤੁਹਾਨੂੰ 10 ਮਿੰਟ ਪਹਿਲਾਂ ਪਤਾ ਚੱਲ ਜਾਵੇ, ਤੁਸੀਂ ਆਪਣੇ ਆਪ 'ਚ ਕੋਈ ਬਦਲਾਅ ਲੈ ਕੇ ਆ ਜਾਓਗੇ। ਇਹ ਗੱਲਾਂ ਕੁਛ ਨਹੀਂ ਹੁੰਦੀਆਂ ਦੋਸਤੋ, ਬਸ ਇਹਨਾਂ ਨਾਲ ਤੁਸੀਂ ਆਪਣੇ ਆਪ 'ਤੇ ਪ੍ਰੈਸ਼ਰ ਕ੍ਰੀਏਟ ਕਰੋਗੇ, ਤੁਹਾਨੂੰ ਹੋਰ ਜ਼ਿਆਦਾ ਘਬਰਾਹਟ ਹੋਵੇਗੀ ਇਹ ਗੱਲਾਂ ਸੁਣ ਕੇ। ਤੁਸੀਂ ਇੱਦਾਂ ਦੇ ਕਿਸੇ ਵੀ
ਦੋਸਤ ਨੂੰ ਨਹੀਂ ਮਿਲਣਾ, ਨਾ ਉਸ ਨੂੰ ਪੁੱਛਣਾ ਹੈ ਵੀ ਕਿੱਦਾਂ ਦਾ ਪੈਰਾ ਆ ਰਿਹਾ ਹੈ, ਕਿੱਦਾਂ ਦਾ ਟਾਈਪਿੰਗ ਟੈਸਟ ਅੰਦਰ ਚੱਲ ਰਿਹਾ ਹੈ। ਤੁਸੀਂ ਬਸ ਸਿੱਧਾ ਆਪਣਾ ਐਗਜ਼ਾਮ ਸੈਂਟਰ ਦੇ ਅੰਦਰ ਜਾਣਾ ਹੈ। ਨੈਕਸਟ ਦੋਸਤੋ, ਫਾਲਤੂ ਅਫਵਾਹਾਂ ਤੋਂ ਦੂਰ ਰਹੋ। ਕੁਝ ਲੋਕੀ ਅਫਵਾਹਾਂ ਫੈਲਾਉਂਦੇ ਰਹਿਣਗੇ ਵੈਸੇ ਹੀ ਵੀ ਮਤਲਬ ਕਿ ਇੱਦਾਂ ਔਖਾ ਪੈਰਾ ਆ ਗਿਆ, ਜਾਂ ਫਿਰ ਉੱਥੇ ਕੀਬੋਰਡ ਨਹੀਂ ਵਧੀਆ, ਜਾਂ ਕੋਈ ਵਰਕਿੰਗ ਨਹੀਂ ਵਧੀਆ, ਉਹਨਾਂ ਦਾ ਸਿਸਟਮ ਨਹੀਂ ਵਧੀਆ, ਦਿੱਕਤ ਆ ਰਹੀ ਹੈ, ਪੈਰਾ ਔਖਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ। ਅਤੇ ਵੀ ਹੋਰ ਵੀ ਕਈ ਤੁਹਾਨੂੰ ਟੈਕਨੀਕਲ ਇਸ਼ੂ ਜਾਂ ਕੋਈ ਹੋਰ ਇਸ਼ੂ ਦੱਸਣਗੇ ਜਿਹਦੇ ਨਾਲ ਤੁਹਾਡੇ ਅੰਦਰ ਨੈਗੇਟਿਵਿਟੀ ਆ ਸਕਦੀ ਹੈ। ਦੋਸਤੋ ਤੁਸੀਂ ਸਾਰੀਆਂ ਅਫਵਾਹਾਂ ਤੋਂ ਬਚਣਾ ਹੈ। ਜਾਂ ਕੋਈ ਕਹਿ ਦੇਊਗਾ, ਜਾਣ ਬੁੱਝ ਕੇ ਕਹਿ ਸਕਦੇ ਹੋ, ਕੋਈ ਸਿੰਬਲਸ ਬਹੁਤ ਆ ਰਹੇ ਆ, ਤੁਸੀਂ ਡਰ ਜਾਓਗੇ ਮੈਂ ਤਾਂ ਸਿੰਬਲਸ ਦੀ ਪ੍ਰੈਕਟਿਸ ਨਹੀਂ ਕਰੀ। ਦੋਸਤੋ ਇਹ ਗੱਲਾਂ ਤੋਂ ਤੁਸੀਂ ਕੋਹਾਂ ਦੂਰ ਰਹਿਣਾ। ਦੋਸਤੋ ਤੁਸੀਂ ਆਪ ਹੀ ਜਾ ਕੇ ਖੁਦ ਦੇਖਣਾ ਹੈ ਅਤੇ ਆਪ ਹੀ ਜਾ ਕੇ ਉੱਥੇ ਪਰਫੋਰਮ ਕਰਨਾ ਹੈ। ਇਹਨਾਂ ਅਫਵਾਹਾਂ ਤੋਂ ਤੁਸੀਂ ਬਚਦੇ ਰਹਿਣਾ ਹੈ। ਨੈਕਸਟ ਪੁਆਇੰਟ ਦੋਸਤੋ, ਨਾ ਕਿਸੇ ਤੋਂ ਸਲਾਹ ਲਵੋ, ਨਾ ਕਿਸੇ ਨੂੰ ਸਮਝਾਓ। ਇਹ ਵੀ ਦੋਸਤੋ ਜਿਵੇਂ ਕਿ ਜੇ ਤੁਸੀਂ ਵੈਲ ਕੌਨਫੀਡੈਂਟ ਹੋ, ਤੁਸੀਂ ਕਿਸੇ ਨੂੰ ਜਾ ਕੇ ਸਲਾਹ ਵੀ ਨਹੀਂ ਦੇਣੀ। ਅਗਲੇ ਦਾ ਮਤਲਬ ਕਿ ਤੁਹਾਡੇ ਗੱਲਾਂ ਬਾਤਾਂ ਕਰਨੀ ਨਾ ਕਿਸੇ ਅਗਲੇ ਦਾ ਕੌਨਫੀਡੈਂਟ ਨਾ ਗਿਰ ਜਾਵੇ ਹੈ। ਤੁਸੀਂ ਕੋਈ ਇੱਦਾਂ ਦੀ ਗੱਲ ਕਰ ਦਿਓ, ਕਿਸੇ ਦਾ ਆਪਾਂ ਨੇ ਬੁਰਾ ਵੀ ਨਹੀਂ ਕਰਨਾ ਅਤੇ ਕਿਸੇ ਆਪਣਾ ਨੁਕਸਾਨ ਵੀ ਨਹੀਂ ਕਰਾਉਣਾ, ਅਤੇ ਤੁਸੀਂ ਕਿਸੇ ਤੋਂ ਸਲਾਹ ਵੀ ਨਾ ਲਵੋ। ਦੋਸਤੋ ਮੈਂ ਤੁਹਾਨੂੰ ਇਹ ਪਿਛਲੇ ਪੁਆਇੰਟਾਂ 'ਚ ਵੀ ਦੱਸ ਚੁੱਕਿਆ, ਕਿਸੇ ਦੀ ਸਲਾਹ ਨਾ ਲਵੋ, ਕਿਸੇ ਗਰੁੱਪ 'ਚ ਨਾ ਖੜੋ ਅਤੇ ਕਿਸੇ 'ਤੇ ਨਾ ਪੁੱਛੋ ਵੀ ਕੀ ਆ ਰਿਹਾ, ਕੀ ਹੋ ਰਿਹਾ, ਕੀ ਨਹੀਂ। ਬਸ ਤੁਸੀਂ ਆਪਣਾ ਟਾਈਪਿੰਗ ਟੈਸਟ ਦਿਓ ਜਾ ਕੇ। ਨੈਕਸਟ ਪੁਆਇੰਟ ਦੋਸਤੋ, ਐਗਜ਼ਾਮ ਸੈਂਟਰ ਵਿੱਚ ਜਾ ਕੇ ਕਿਸੇ ਹੋਰ ਦੇ ਲੈਪਟਾਪ ਵਗੈਰਾ 'ਤੇ ਟਾਈਪ ਕਰਕੇ ਨਾ ਵੇਖੋ। ਇਹ ਵੀ ਦੋਸਤੋ ਇਹ ਮੇਰੀ ਐਕਸਪੀਰੀਅੰਸਡ ਗੱਲ ਹੈ, ਮੈਂ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਤੁਸੀਂ ਕਿਸੇ ਵੀ ਵਿਅਕਤੀ ਦੇ ਜਾਂ ਕਿਸੇ ਵੀ ਪਰੀਖਿਆਰਥੀ ਦਾ, ਕਿਸੇ ਵੀ ਦੋਸਤ ਦਾ ਉੱਥੇ ਜਾ ਕੇ ਕੋਈ ਲੈਪਟਾਪ ਹੈ, ਤੁਸੀਂ ਕਹਿੰਦੇ ਹੋ ਚਲੋ ਹੱਥ ਖੋਲ੍ਹ ਕੇ ਦੇਖ ਲੈਂਦੇ, ਵੀ ਚਲਾ ਕੇ ਦੇਖ ਲੈਂਦੇ ਆਪਾਂ ਵੀ, ਫਿਰ ਉਹ ਤੋਂ ਬਾਅਦ ਟਾਈਪਿੰਗ ਟੈਸਟ ਦੇ ਅੰਦਰ ਜਾਣਾ ਹੈ। ਇੱਦਾਂ ਦਾ ਕੁਛ ਨਾ ਕਰੋ। ਕਈਆਂ ਦੇ ਮਤਲਬ ਕਿ ਉਹ 'ਚ ਲੈਪਟਾਪ ਦੇ ਵਿੱਚ ਕੋਈ ਪ੍ਰੋਬਲਮ ਹੋ ਸਕਦੀ ਹੈ, ਕਿਸੇ ਦੇ ਕੀਬੋਰਡ 'ਚ ਪ੍ਰੋਬਲਮ ਹੋ ਸਕਦੀ ਹੈ, ਸਿਰਫ ਉਹੀ ਉਸ ਕੀਬੋਰਡ ਦੇ ਉੱਤੇ ਟਾਈਪ ਕਰ ਸਕਦਾ ਹੈ, ਤੁਸੀਂ ਨਹੀਂ ਕਰ ਸਕਦੇ। ਉਸ ਨੂੰ ਪਤਾ ਹੈ ਉਸ ਦੀ ਵਰਕਿੰਗ ਦਾ, ਅਤੇ ਤੁਸੀਂ ਕਰਦੇ ਹੋ, ਤੁਹਾਡੀ ਸਪੀਡ ਘੱਟ ਜਾਂਦੀ ਆ, ਉਸ ਨਾਲ ਤੁਹਾਡੇ ਉੱਤੇ ਪ੍ਰੈਸ਼ਰ ਕ੍ਰੀਏਟ ਹੋਵੇਗਾ। ਦੋਸਤੋ ਅਗਰ ਉਸ ਮਸ਼ੀਨ 'ਤੇ ਤੁਹਾਡਾ ਹੱਥ ਨਹੀਂ ਟਿਕਿਆ ਹੋਇਆ, ਅਗਰ ਮਤਲਬ ਤੁਹਾਨੂੰ ਘਬਰਾਹਟ ਹੋ ਸਕਦੀ ਹੈ। ਦੇਖੋ ਐਗਜ਼ਾਮ ਸੈਂਟਰ ਦੇ ਵਿੱਚ ਤਾਂ ਸਾਰਿਆਂ ਨੂੰ ਇਕੁਅਲ ਆਉਣੇ ਆ, ਸਾਰੇ ਕੀਬੋਰਡ ਸਹੀ ਹੋਣਗੇ। ਜੇ ਤੁਹਾਡਾ ਕੋਈ ਖਰਾਬ ਵੀ ਹੋਵੇਗਾ ਤੁਸੀਂ ਚੇਂਜ ਕਰਵਾ ਸਕਦੇ ਹੋ, ਪਰੰਤੂ ਦੋਸਤੋ ਕੁਛ ਇੱਦਾਂ ਦੀ ਤੁਸੀਂ ਗਲਤ ਮਸ਼ੀਨ ਦੇ ਉੱਤੇ ਐਟ ਅ ਟਾਈਮ ਜਾ ਕੇ ਟਾਈਪ ਕਰਕੇ ਦੇਖਦੇ ਹੋ, ਉਹ ਤੁਹਾਡੇ ਲਈ ਬਹੁਤ ਹੀ ਗਲਤ ਸਾਬਤ ਹੋਵੇਗਾ। ਤੁਹਾਡੇ ਉੱਤੇ ਪ੍ਰੈਸ਼ਰ ਵੀ ਆ ਸਕਦਾ, ਤੁਸੀਂ ਜ਼ਿਆਦਾ ਨਰਵਸ ਹੋ ਸਕਦੇ ਹੋ। ਦੋਸਤੋ ਨੈਕਸਟ ਪੁਆਇੰਟ ਦੋਸਤੋ, ਕਿਸੇ ਦੇ ਕਹਿਣ 'ਤੇ ਕੋਈ ਮੈਡੀਸਿਨ ਨਾ ਲਵੋ। ਮੇਰੇ ਕਈ ਦੋਸਤ ਵੀਰ ਇਹ ਸੋਚ ਰਹੇ ਆ ਵੀ ਆਪਾਂ ਜਾ ਕੇ ਦਿਲ ਕੈਮ ਦੀ ਗੋਲੀ ਲੈ ਲਈਏ ਅਤੇ ਆਪਾਂ ਨੂੰ ਘਬਰਾਹਟ ਨਹੀਂ ਹੋਵੇਗੀ। ਇਹ ਤੁਸੀਂ ਦੋਸਤੋ ਕੁਛ ਵੀ ਨਹੀਂ ਕਰਨਾ, ਤੁਹਾਨੂੰ ਘਬਰਾਹਟ ਹੋਣੀ ਹੀ ਨਹੀਂ। ਤੁਸੀਂ ਪੋਜ਼ੀਟਿਵ ਥਿੰਕਿੰਗ ਲੈ ਕੇ ਜਾਣਾ ਹੈ। ਤੁਸੀਂ ਇੱਦਾਂ ਦਾ ਕੁਛ ਸੋਚਣਾ ਨਹੀਂ ਵੀ ਤੁਹਾਨੂੰ ਘਬਰਾਹਟ ਹੋਵੇ ਹੈ, ਕਿਸੇ ਦੀ ਗੱਲਾਂ 'ਚ ਨਹੀਂ ਆਉਣਾ। ਘਬਰਾਹਟ ਤੁਹਾਨੂੰ ਹੋਵੇਗੀ ਨਹੀਂ, ਤੁਸੀਂ ਦਿਮਾਗ 'ਤੇ ਟੈਨਸ਼ਨ ਨਹੀਂ ਲੈਣੀ। ਇਹ ਕੋਈ ਇੰਨਾ ਖਾਸ ਨਾ ਲੈ ਕੇ ਜਾਓ ਵੀ ਹਾਂ ਪਤਾ ਨਹੀਂ ਕੀ ਹੋਵੇਗਾ, ਪਤਾ ਨਹੀਂ ਕੀ ਨਹੀਂ, ਇੱਦਾਂ ਦੀ ਕੋਈ ਗੱਲ ਨਾ ਕਰੋ। ਤੁਸੀਂ ਕੋਈ ਵੀ ਮੈਡੀਸਨ ਨਹੀਂ ਲੈਣੀ ਦੋਸਤੋ, ਸਿੰਪਲ ਜਿਹਾ ਖਾਣਾ ਖਾ ਕੇ ਜਾਣਾ ਜੋ ਡੇਲੀ ਖਾਂਦੇ ਹੋ। ਨੈਕਸਟ ਦੋਸਤੋ, ਪੋਜ਼ੀਟਿਵ ਫੀਲਿੰਗ ਥਿੰਕਿੰਗ ਨਾਲ ਲੈ ਜਾਓ। ਦੋਸਤੋ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਕੁਛ ਪੋਜ਼ੀਟਿਵ ਸੋਚੂਗੇ, ਪੋਜ਼ੀਟਿਵ ਫੀਲ ਕਰੋਗੇ, ਪੋਜ਼ੀਟਿਵ ਥਿੰਕਿੰਗ ਰੱਖੋਗੇ, ਤਾਂ ਹੀ ਆਪਣਾ ਰਿਜ਼ਲਟ ਵੀ ਪੋਜ਼ੀਟਿਵ ਆਉਂਦਾ ਹੈ। ਤੁਸੀਂ ਪਹਿਲਾਂ ਹੀ ਇਹ ਸੋਚ ਕੇ ਜਾਣਾ ਵੀ ਮੈਂ ਤਾਂ ਟੈਸਟ ਕਲੀਅਰ ਕਰਕੇ ਆਉਣਾ ਹੀ ਆਉਣਾ ਹੈ, ਠੀਕ ਹੈ ਨਾ। ਤੁਸੀਂ ਦਿਮਾਗ ਦੇ ਵਿੱਚ ਨੈਗੇਟਿਵਿਟੀ ਇਹ ਨਹੀਂ ਲੈ ਕੇ ਆਉਣੀ ਵੀ ਪਤਾ ਨਹੀਂ ਕਿੱਦਾਂ ਹੋਵੇਗਾ, ਮੇਰਾ ਕਲੀਅਰ ਹੋਵੇਗਾ ਜਾਂ ਨਹੀਂ ਹੋਵੇਗਾ, ਸਿੰਬਲਸ ਆਉਣਗੇ, ਕਿੰਨਾ ਔਖਾ ਪੈਰਾ ਹੋਵੇਗਾ। ਇਹ ਚੀਜ਼ਾਂ ਤੁਸੀਂ ਬਿਲਕੁਲ ਵੀ ਨਹੀਂ ਸੋਚਣੀਆਂ। ਤੁਸੀਂ ਬਸ ਇਹ ਸੋਚਣਾ ਹੈ ਕਿ ਮੇਰੀ ਟਾਈਪਿੰਗ ਸਪੀਡ ਵੀ ਵਧੀਆ, ਐਕੂਰੇਸੀ ਵਧੀਆ, ਮੈਂ ਉੱਥੇ ਜਾ ਕੇ ਵੀ ਉੱਦਾਂ ਹੀ ਪਰਫੋਰਮ ਕਰਨਾ ਜਿੱਦਾਂ ਮੈਂ ਡੇਲੀ ਪ੍ਰੈਕਟਿਸ 'ਚ ਕਰਦਾ ਸੀ ਜਾਂ ਕਰਦੀ ਸੀ, ਠੀਕ ਹੈ ਦੋਸਤੋ। ਨੈਕਸਟ ਪੁਆਇੰਟ ਹੈ, ਇਹ ਸੋਚ ਕੇ ਨਾ ਜਾਵੋ ਕਿ ਇਹੀ ਐਗਜ਼ਾਮ ਸਭ ਕੁਝ ਹੈ। ਹਾਂਜੀ ਦੋਸਤੋ, ਮੇਰੇ ਕਈ ਦੋਸਤ ਬਹੁਤ ਹੀ ਜ਼ਿਆਦਾ ਮਤਲਬ ਇਹ ਸੋਚਦੇ ਆ ਵੀ ਇਹੀ ਮੌਕਾ ਹੈ ਮੇਰੇ ਲਈ, ਮੈਂ ਇਹੀ ਕੁਛ ਕਰਨਾ, ਵੀ ਇਹ ਟਾਈਪ ਟੈਸਟ ਕਲੀਅਰ ਕਰਨਾ ਹੀ ਕਰਨਾ। ਦੋਸਤੋ ਜਿੰਨਾ ਤੁਸੀਂ ਇਹ ਸੋਚਦੇ ਰਹੋਗੇ ਕਿ ਵੀ ਇਹੀ ਮੇਰੇ ਲਈ ਸਭ ਕੁਝ ਹੈ, ਉਹਨਾਂ ਤੁਹਾਡੇ ਉੱਤੇ ਪ੍ਰੈਸ਼ਰ ਆ ਰਿਹਾ। ਤੁਸੀਂ ਉੱਥੇ ਬਹਿ ਕੇ ਇਹੀ ਸੋਚੋਗੇ ਵੀ ਮੈਂ ਕਿਤੇ ਫੇਲ ਨਾ ਹੋ ਜਾਵਾਂ, ਤੁਹਾਡੇ ਉੱਤੇ ਹੋਰ ਪ੍ਰੈਸ਼ਰ ਆਵੇਗਾ। ਤੁਸੀਂ ਇਹੀ ਸੋਚਦੇ ਰਹੋਗੇ। ਦੋਸਤੋ ਕਿਸੇ ਵੀ ਚੀਜ਼ ਦਾ ਕੋਈ ਐਂਡ ਨਹੀਂ ਹੁੰਦਾ, ਠੀਕ ਹੈ ਨਾ। ਇਸ ਤੋਂ ਬਾਅਦ ਵੀ ਤੁਸੀਂ ਤਰੱਕੀ ਕਰਨੀ ਹੈ। ਜੇ ਤੁਹਾਨੂੰ ਜੋਬ ਮਿਲੇਗੀ, ਵੈਸੇ ਤੋਂ ਜੇ ਮਿਲ ਵੀ ਗਈ, ਤੁਸੀਂ ਹੋਰ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈ ਅਤੇ ਇਹ ਕਦੇ ਨਹੀਂ ਸੋਚੀਦਾ ਵੀ ਆਪਾਂ ਨੇ ਇਹੀ ਜੋਬ ਲੈਣੀ ਹੈ। ਅਤੇ ਤੁਸੀਂ ਬਸ ਇਹ ਪ੍ਰੈਸ਼ਰ ਲੈ ਕੇ ਜਾਣਾ, ਪ੍ਰੈਸ਼ਰ ਹਟਾ ਕੇ ਜਾਣਾ ਆਪਣੇ ਦਿਮਾਗ 'ਚੋਂ ਵੀ ਮੈਂ ਤਾਂ ਬਸ ਪਰਫੋਰਮ ਕਰਨਾ ਅਤੇ ਮੈਂ ਟੈਪ ਟੈਸਟ ਪਾਸ ਕਰਕੇ ਆਉਣਾ, ਅਤੇ ਕੋਈ ਜ਼ਿਆਦਾ ਸੋਚ ਕੇ ਨਹੀਂ ਆਉਣਾ। ਨੈਕਸਟ ਦੋਸਤੋ ਹੁਣ ਆਉਂਦੀ ਆ ਟਾਈਪਿੰਗ ਟੈਸਟ ਰੂਮ ਦੇ ਅੰਦਰ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ, ਇਹਨਾਂ ਬਾਰੇ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਕੀਬੋਰਡ ਚੰਗੀ ਤਰ੍ਹਾਂ ਚੈੱਕ ਕਰ ਲਵੋ। ਦੋਸਤੋ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਤੇ ਤੁਹਾਨੂੰ ਉੱਥੇ
ਐਗਜ਼ਾਮ ਸੈਂਟਰ ਦੇ ਅੰਦਰ ਮਤਲਬ ਕਿ ਟੀਚਰਸ ਵਗੈਰਾ ਵੀ ਕਹਿਣਗੇ ਵੀ ਤੁਸੀਂ ਆਪਣੇ ਕੀਬੋਰਡ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਓ। ਦੋਸਤੋ ਇਹ ਸਭ ਤੋਂ ਮੇਨ ਗੱਲ ਹੈ, ਕਿਉਂਕਿ ਸਾਰੀ ਵਰਕਿੰਗ ਆਪਣੀ ਕੀਬੋਰਡਸ ਦੇ ਥਰੂ ਹੀ ਹੈ। ਤੁਸੀਂ ਆਪਣਾ ਕੀਬੋਰਡ, ਤੁਸੀਂ ਆਪਣੀ ਸਕਰੀਨ ਚੰਗੀ ਤਰ੍ਹਾਂ ਸਾਰਾ ਕੁਝ ਚੈੱਕ ਕਰਨਾ ਹੈ ਦੋਸਤੋ। ਸਕਰੀਨ ਦੀ ਕੋਈ ਤਾਰ ਨਾ ਹਿਲਦੀ ਹੋਵੇ, ਕੀਬੋਰਡ ਦੇ ਸਾਰੇ ਬਟਨ ਚੈੱਕ ਕਰਨੇ ਹਨ ਕਿ ਈਜ਼ੀਲੀ ਪ੍ਰੈਸ ਹੋ ਰਹੇ ਆ ਜਾਂ ਨਹੀਂ। ਦੋਸਤੋ ਇਹ ਸਾਰਾ ਕੁਝ ਚੈੱਕ ਕਰਨਾ ਬਹੁਤ ਹੀ ਜ਼ਰੂਰੀ ਹੈ, ਅਤੇ ਪਹਿਲਾਂ ਹੀ ਤੁਸੀਂ ਆਪਣਾ ਚੇਂਜ ਕਰਾ ਲਵੋ ਅਗਰ ਕੋਈ ਦਿੱਕਤ ਆ ਰਹੀ ਹੈ। ਨੈਕਸਟ ਦੋਸਤੋ, CPU ਤੋਂ ਥੋੜ੍ਹਾ ਫਾਸਲਾ ਰੱਖੋ, ਲੱਤਾਂ ਪੈਰਾਂ ਤੋਂ ਦੂਰ ਕਰ ਦੇਵੋ। ਜੇਕਰ CPU ਪਹਿਲਾਂ ਹੀ ਸਕਰੀਨ ਦੇ ਸੱਜੇ ਖੱਬੇ ਪਿਆ ਹੈ ਫਿਰ ਵਧੀਆ ਹੈ। ਦੋਸਤੋ ਕਈ ਨਾ ਨਰਵਸ ਹੋ ਕੇ, ਕਈ ਦੋਸਤ ਨਰਵਸ ਹੋ ਜਾਂਦੇ ਆ, ਵੈਸੇ ਤਾਂ ਮੈਂ ਤੁਹਾਨੂੰ ਕਿਹਾ ਵੀ ਨਰਵਸ ਹੋਣਾ ਨਹੀਂ, ਕਈ ਨਰਵਸ ਹੋ ਜਾਂਦੇ ਆ ਅਤੇ ਉਹਨਾਂ 'ਤੇ ਨਾ ਸਹੀ ਟਾਈਪ ਕਰਦੇ ਕਰਦੇ ਵੀ ਜਾਂ ਤਾਂ ਕੁਝ ਪੈਰ ਵੱਜਦਾ CPU ਦੇ ਉੱਤੇ, ਸਵਿੱਚ ਆਫ ਹੋ ਜਾਂਦਾ CPU, ਜਾਂ ਕੋਈ ਤਾਰ ਹਿਲ ਜਾਂਦੀ ਆ ਅਤੇ ਤੁਸੀਂ ਨਾ CPU ਤੋਂ ਆਪਣੀ ਚੇਅਰ ਥੋੜ੍ਹੀ ਐਡਜਸਟ ਕਰਕੇ ਰੱਖਣੀ ਹੈ ਵੀ CPU ਦੇ ਨਾਲ ਨਾ ਲੱਗੇ, ਨਾ ਕੋਈ ਤਾਰ ਹਿੱਲੇ। ਅਤੇ ਤੁਸੀਂ ਜੇ CPU ਟੇਬਲ ਦੇ ਉੱਤੇ ਹੀ ਪਿਆ ਫਿਰ ਤਾਂ ਕੋਈ ਦਿੱਕਤ ਆਉਣ ਵਾਲੀ ਨਹੀਂ, ਠੀਕ ਹੈ ਨਾ। ਤੁਸੀਂ ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਦੋਸਤੋ। ਅਤੇ ਨੈਕਸਟ ਆ ਗਿਆ ਪੈਰਾਗ੍ਰਾਫ ਔਖਾ ਆਵੇ ਜਾਂ ਸੌਖਾ, ਘਬਰਾਉਣਾ ਨਹੀਂ, ਕਿਉਂਕਿ ਸਾਰਿਆਂ ਲਈ ਇੱਕੋ ਜਿਹਾ ਹੈ। ਦੋਸਤੋ ਤੁਹਾਨੂੰ ਪਤਾ ਹੀ ਹੈ ਪੈਰਾਗ੍ਰਾਫ ਕੇਵਲ ਤੁਹਾਡੇ ਲਈ ਔਖਾ ਨਹੀਂ ਆ ਰਿਹਾ ਜਾਂ ਸੌਖਾ ਨਹੀਂ ਆ ਰਿਹਾ, ਉਹ ਸਾਰਿਆਂ ਲਈ ਇੱਕ ਹੀ ਆਵੇਗਾ। ਤੁਸੀਂ ਇਹ ਗੱਲ ਬਿਲਕੁਲ ਨਹੀਂ ਸੋਚਣੀ। ਅਤੇ ਤੁਸੀਂ ਕਿੰਨੇ ਔਖੇ ਪੈਰਿਆਂ ਦੀ ਪ੍ਰੈਕਟਿਸ ਕਰ ਚੁੱਕੇ ਹੋ, ਮੈਨੂੰ ਪਤਾ ਹੈ ਸਾਰਿਆਂ ਨੇ ਬਹੁਤ ਹੀ ਔਖੇ ਪੈਰਿਆਂ ਦੀ ਪ੍ਰੈਕਟਿਸ ਕੀਤੀ ਹੈ, ਅਤੇ ਤੁਸੀਂ ਕੁਛ ਨਹੀਂ ਘਬਰਾਉਣਾ। ਇਸ ਤੋਂ ਜ਼ਿਆਦਾ ਕੋਈ ਔਖਾ ਆਉਣ ਵਾਲਾ ਨਹੀਂ ਹੈ ਦੋਸਤੋ। ਉਹ ਤੋਂ ਬਾਅਦ ਨੈਕਸਟ ਪੁਆਇੰਟ ਆ ਕਿ ਸ਼ਬਦ ਬੋਲ ਕੇ ਟਾਈਪ ਕਰੋ। ਦੋਸਤੋ ਇਹ ਮੈਂ ਤੁਹਾਨੂੰ ਤਾਂ ਗੱਲ ਕਹਿਣ ਜਾ ਰਿਹਾ ਕਿਉਂਕਿ ਕਈ ਦੋਸਤ ਨਾ ਘਬਰਾ ਜਾਂਦੇ ਆ ਹੋਰਾਂ ਦੇ ਕੀਬੋਰਡ ਦੀ ਆਵਾਜ਼ ਸੁਣ ਕੇ ਵੀ ਫਲਾਣਾ ਕਿੰਨੀ ਤੇਜ਼ ਟਾਈਪ ਕਰ ਰਿਹਾ ਹੈ, ਮੈਂ ਉਸ ਤੋਂ ਪਿੱਛੇ ਤਾਂ ਨਹੀਂ ਰਹਿ ਗਿਆ, ਕਿਤੇ ਮੇਰਾ ਟਾਈਮ ਜ਼ਿਆਦਾ ਨਹੀਂ ਹੋ ਰਿਹਾ, ਮੈਂ ਹੌਲੀ ਕਾਹਤੇ ਟਾਈਪ ਕਰ ਰਿਹਾ। ਦੋਸਤੋ ਉਹ ਸਾਰਿਆਂ ਦੇ ਇਕੱਠਿਆਂ ਦੀ ਕੀਬੋਰਡ ਦੀ ਟਾਈਪਿੰਗ ਸਪੀਡ ਹੁੰਦੀ ਹੈ, ਤੁਹਾਨੂੰ ਟਾਈਪਿੰਗ ਦੀ ਆਵਾਜ਼ ਆਉਂਦੀ ਹੁੰਦੀ ਕੀਬੋਰਡ ਦੀ, ਤੁਹਾਨੂੰ ਇਹ ਲੱਗਦਾ ਵੀ ਉਹ ਮੇਰੇ ਨਾਲ ਆਵਾਜ਼ ਇੰਨੀ ਤੇਜ਼ ਟਾਈਪ ਕਰ ਰਿਹਾ। ਤੁਸੀਂ ਇਹ ਕੁਝ ਨਹੀਂ ਸੋਚਣਾ, ਅਤੇ ਇਹ ਤੁਸੀਂ ਨਾ ਬੋਲ ਕੇ ਟਾਈਪ ਕਰਿਓ। ਉਸ ਨਾਲ ਕੀ ਹੋਵੇਗਾ, ਤੁਹਾਡੀ ਆਵਾਜ਼ ਤੁਹਾਡੇ ਕੰਨਾਂ 'ਚ ਜਾਵੇਗੀ, ਨਾ ਕਿ ਟਾਈਪਿੰਗ ਕੀਬੋਰਡਸ ਦੀ ਆਵਾਜ਼ ਜਾਵੇਗੀ। ਮਤਲਬ ਕਿ ਜੋ ਹੋਰ ਪ੍ਰਖਿਆਰਥੀ ਪ੍ਰੈਸ ਕਰਦੇ ਆ ਕੀਬੋਰਡ ਦੇ ਬਟਨ, ਉਹਨਾਂ ਦੀ ਆਵਾਜ਼ ਫਿਰ ਘੱਟ ਜਾਵੇਗੀ ਜਦੋਂ ਤੁਸੀਂ ਬੋਲ ਕੇ ਟਾਈਪ ਕਰੋਗੇ। ਉਸ ਨਾਲ ਸਿੱਧੀ ਤੁਹਾਡੀ ਬੋਲਣ ਦੀ ਆਵਾਜ਼ ਹੀ ਤੁਹਾਡੇ ਕੰਨਾਂ 'ਚ ਜਾਵੇਗੀ, ਇਸ ਨਾਲ ਤੁਹਾਨੂੰ ਨਰਵਸ ਫੀਲ ਵੀ ਨਹੀਂ ਹੋਵੇਗਾ। ਨੈਕਸਟ ਦੋਸਤੋ, ਟਾਈਪ ਟੈਸਟ ਦੌਰਾਨ ਕੁਝ ਵੱਖਰਾ ਜਾਂ ਖੁਸ਼ੀ ਵਾਲੀ ਗੱਲ ਦਿਮਾਗ ਵਿੱਚ ਰੱਖੋ। ਹਾਂ ਦੋਸਤੋ ਇਹ ਵੀ ਬਹੁਤ ਹੀ ਇੰਪੋਰਟੈਂਟ ਹੈ ਵੀ ਟਾਈਪਿੰਗ ਟੈਸਟ ਦੌਰਾਨ ਤੁਸੀਂ ਸਿਰਫ ਇਹੀ ਨਹੀਂ ਸੋਚੀ ਜਾਣਾ ਮੈਂ ਟਾਈਪਿੰਗ ਦੇ ਰਿਹਾ, ਹਾਏ ਮੇਰਾ ਕੀ ਬਣੇਗਾ, ਮੇਰਾ ਕੰਪਲੀਟ ਹੋਵੇਗਾ ਨਹੀਂ, 10 ਮਿੰਟ ਦੇ ਵਿੱਚ ਮੇਰੀ ਸਪੀਡ ਕਿੰਨੀ ਨਿਕਲੇਗੀ, ਮੇਰੀ ਐਕੂਰੇਸੀ ਕਿੰਨੀ ਰਹੇਗੀ। ਇਹ ਚੀਜ਼ਾਂ ਨਹੀਂ ਸੋਚਣੀਆਂ ਦੋਸਤੋ, ਇਸ ਤੋਂ ਹਟ ਕੇ ਸੋਚਣਾ ਹੈ। ਜਾਂ ਤਾਂ ਤੁਸੀਂ ਇਹ ਸੋਚਣਾ ਹੈ ਕੋਈ ਬਹੁਤ ਹੀ ਜ਼ਿਆਦਾ ਖੁਸ਼ੀ ਵਾਲੀ ਗੱਲ ਜੋ ਤੁਹਾਨੂੰ ਮਤਲਬ ਕਿ ਪੋਜ਼ੀਟਿਵ ਪਾਸੇ ਲੈ ਕੇ ਜਾਵੇ, ਉਹ ਸੋਚਦੇ ਰਹਿਣਾ। ਤੁਸੀਂ ਇੱਦਾਂ ਸੋਚਿਓ ਵੀ ਮੈਂ ਇਹ ਟਾਈਪਿੰਗ ਟੈਸਟ ਕਲੀਅਰ ਕਰਕੇ ਜੋਬ ਵਾਲਾ ਹੋ ਜਾਣਾ, ਮੈਨੂੰ ਜੋਬ ਲੱਗ ਜਾਣੀ ਅਤੇ ਮੈਂ ਕਲਰਕ ਬਣ ਜਾਣਾ, ਠੀਕ ਹੈ ਨਾ। ਕੁਛ ਇੱਦਾਂ ਦਾ ਪੋਜ਼ੀਟਿਵ ਥਿੰਕਿੰਗ ਲੈ ਕੇ ਜਾਇਓ, ਜਾਂ ਕੁਛ ਹੋਰ ਜੋ ਤੁਹਾਨੂੰ ਮਤਲਬ ਕਿ ਤੁਹਾਡੀ ਲਾਈਫ ਦੇ ਵਿੱਚ ਬਹੁਤ ਹੀ ਖੁਸ਼ੀਆਂ ਲੈ ਕੇ ਆਈ ਹੈ ਗੱਲ, ਉਸ ਬਾਰੇ ਸੋਚਦੇ ਰਹਿਣਾ ਹੈ। ਇਸ ਦੇ ਵਿੱਚ ਕੋਈ ਤੁਹਾਨੂੰ ਦਿਮਾਗ ਲਗਾਉਣ ਦੀ ਲੋੜ ਨਹੀਂ ਦੋਸਤੋ, ਵੀ ਤੁਸੀਂ ਬ੍ਰੇਨ ਦੇ ਥਰੂ ਟਾਈਪਿੰਗ ਕਰਨ ਦੇ ਲਈ ਤੁਹਾਨੂੰ ਉਂਗਲਾਂ ਅਤੇ ਅੱਖਾਂ ਰਾਹੀਂ ਦੇਖਣਾ ਅਤੇ ਉਂਗਲਾਂ ਰਾਹੀਂ ਟਾਈਪ ਕਰਨਾ ਹੈ। ਕੋਈ ਬ੍ਰੇਨ ਦੀ ਤਾਂ ਗੱਲ ਹੀ ਨਹੀਂ ਹੈ ਦੋਸਤੋ, ਤਾਂ ਕਰਕੇ ਤੁਸੀਂ ਬ੍ਰੇਨ ਦੇ ਵਿੱਚ ਕੁਝ ਵੱਖਰਾ ਹੀ ਸੋਚਣਾ, ਕੁਝ ਖੁਸ਼ੀ ਵਾਲੀ ਗੱਲ ਸੋਚਣੀ ਹੈ, ਕੋਈ ਪ੍ਰੈਸ਼ਰ ਵਾਲੀ ਗੱਲ ਨਹੀਂ ਸੋਚਣੀ ਹੈਗੀ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ। ਨੈਕਸਟ ਦੋਸਤੋ, ਹੱਥ ਕੰਬਣਾ ਕੋਈ ਨਵੀਂ ਗੱਲ ਨਹੀਂ, ਇਹ ਹਰੇਕ ਨਾਲ ਹੁੰਦਾ ਹੈ। ਦੋਸਤੋ ਕੀ ਗੱਲ ਹੈ ਇਹ, ਮਤਲਬ ਕਿ ਕੋਈ ਵੀ ਐਗਜ਼ਾਮ ਸੈਂਟਰ ਦੇ ਵਿੱਚ ਬੈਠੀਏ ਇੱਕ ਵਾਰੀ ਤਾਂ ਆਪਾਂ ਨੂੰ ਲੱਗਦਾ ਹੀ ਹੈ ਵੀ ਆਪਾਂ ਨਰਵਸ ਹੋ ਰਹੇ ਹਾਂ। ਉਹ ਹੁੰਦਾ ਹੈ 1 ਜਾਂ 1.5-2 ਮਿੰਟ ਹੁੰਦਾ ਹੈ, ਮਤਲਬ ਕਿ ਉਸ ਤੋਂ ਬਾਅਦ ਕੰਟਰੋਲ ਕਰਨਾ ਤੁਹਾਡੇ ਹੱਥ 'ਚ ਹੈ। ਜੇ ਤੁਸੀਂ ਉਹੀ ਦੇਖ ਕੇ ਡਰੀ ਜਾਂਦੇ ਹੋ ਫਿਰ ਬਹੁਤ ਹੀ ਮੁਸ਼ਕਿਲ ਆਉਂਦੀ ਹੈ ਆਪਾਂ ਨੂੰ, ਅਤੇ ਆਪਾਂ ਕਲੀਅਰ ਨਹੀਂ ਕਰ ਪਾਉਂਦੇ ਕੋਈ ਵੀ ਟੈਸਟ। ਤਾਂ ਕਰਕੇ ਤੁਸੀਂ ਮਤਲਬ ਕਿ ਨਾ ਆਪਣੇ ਆਪ ਨੂੰ ਛੇਤੀ ਕੰਟਰੋਲ ਦੇ ਵਿੱਚ ਲੈ ਕੇ ਆਉਣਾ ਹੈ। ਜੇ ਮਾੜਾ ਮੋਟਾ ਕੰਬਦਾ ਤਾਂ ਹਰੇਕ ਹੈ ਦੋਸਤੋ, ਚਾਹੇ ਕੋਈ ਕਿੱਡਾ ਹੀ ਮਰਜ਼ੀ ਕੌਨਫੀਡੈਂਟ ਇਨਸਾਨ ਹੋਵੇ, ਅਤੇ ਡਰ ਤਾਂ ਹਰੇਕ ਨੂੰ ਲੱਗਦਾ ਹੈ। ਬਟ ਡਰਨੇ ਦੀ ਕੋਈ ਗੱਲ ਨਹੀਂ, ਕੋਈ ਬਹੁਤ ਬੜੀ ਗੱਲ ਨਹੀਂ ਹੈ। ਤੁਸੀਂ ਆਮ ਸਿੰਪਲ ਨੋਰਮਲ ਸੋਚ ਕੇ ਜਾਣਾ ਹੈ ਅਤੇ ਉੱਦਾਂ ਹੀ ਜਾ ਕੇ ਟਾਈਪ ਕਰਨਾ ਹੈ, ਅਤੇ ਹੱਥ ਕੰਬਣਾ ਜੋ ਵੀ ਹੈ ਇਸ ਨੂੰ ਕੰਟਰੋਲ 'ਚ ਰੱਖਣਾ ਹੈ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਨੈਕਸਟ ਪੁਆਇੰਟ, ਟਾਈਪਿੰਗ ਟੈਸਟ ਇੱਕ ਨਕਲ ਮਾਰ ਕੇ ਕਰਨ ਵਾਲਾ ਟੈਸਟ ਹੈ, ਦਿਮਾਗ ਦੀ ਕੋਈ ਜ਼ਰੂਰਤ ਨਹੀਂ। ਦੋਸਤੋ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਇਸ ਦੇ ਵਿੱਚ ਦਿਮਾਗ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਇਹ ਇੱਕ ਨਕਲ ਵਾਲਾ ਟੈਸਟ ਹੈ। ਸਕਰੀਨ 'ਤੇ ਦੇਖਣਾ ਤੁਸੀਂ ਅਤੇ ਉਸ ਨੂੰ ਟਾਈਪ ਕਰਨਾ ਹੈ। ਇਸ ਦੇ ਵਿੱਚ ਬ੍ਰੇਨ ਦੀ ਕੋਈ ਪ੍ਰੈਜੈਂਸ ਆਫ ਮਾਈਂਡ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਜਾਂ ਤਾਂ ਬੋਲ ਕੇ ਟਾਈਪ ਕਰੋ, ਮੈਂ ਤੁਹਾਨੂੰ ਇਹ ਵੀ ਦੱਸ ਚੁੱਕਿਆ, ਬਸ ਦੇਖ ਕੇ ਟਾਈਪ ਕਰਨਾ ਹੈ ਦੋਸਤੋ। ਇਹ ਇੱਕ ਜਿਵੇਂ ਬੱਚਾ ਨਕਲ ਮਾਰ ਕੇ, ਜਾਂ ਬੱਚੇ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਤੁਸੀਂ ਇਹ ਲਿਖੋ ਦੇਖ ਕੇ, ਉਹ ਕਾਪੀ ਦੇ ਉੱਤੇ ਉੱਦਾਂ ਹੀ ਉਤਾਰਦਾ ਰਹਿੰਦਾ ਹੈ, ਅਤੇ ਬੱਚੇ ਕੋਲ ਇੰਨਾ ਬ੍ਰੇਨ ਵੀ ਨਹੀਂ ਹੁੰਦਾ
ਹੈ, ਠੀਕ ਹੈ ਨਾ। ਉੱਦਾਂ ਹੀ ਤੁਸੀਂ ਬਸ ਸੋਚਣਾ ਵੀ ਆਪਣਾ ਬ੍ਰੇਨ ਨਹੀਂ ਵਿੱਚ ਲੈ ਕੇ ਆਉਣਾ ਇਸ ਟੈਸਟ ਦੇ ਵਿੱਚ। ਤੁਸੀਂ ਬ੍ਰੇਨ ਨੂੰ ਜਿੰਨਾ ਵਿੱਚ ਲੈ ਕੇ ਆਵੋਗੇ ਨਾ, ਤੁਹਾਡੇ ਅੰਦਰ ਨੈਗੇਟਿਵਿਟੀ ਆਵੇਗੀ, ਇਹੀ ਸੋਚੀ ਜਾਵੋਗੇ ਕਿ ਮੇਰਾ ਟੈਸਟ ਕਲੀਅਰ ਹੋਵੇਗਾ ਜਾਂ ਨਹੀਂ, ਇੱਦਾਂ ਦੀ ਨੈਗੇਟਿਵਿਟੀ ਸੋਚਦੇ ਰਹੋਗੇ, ਇਹ ਸੋਚਦੇ ਰਹੋਗੇ ਕਿ ਕਿੰਨਾ ਔਖਾ ਪੈਰਾ ਹੋਵੇਗਾ, ਹਾਏ ਮੇਰੇ 'ਤੇ ਟੈਪ ਹੋ ਜਾਏਗਾ ਕਿ ਨਹੀਂ ਹੋਵੇਗਾ। ਇਹ ਗੱਲਾਂ ਤੁਸੀਂ ਨਹੀਂ ਲੈ ਕੇ ਆਉਣੀਆਂ, ਤਾਂ ਹੀ ਕਹਿੰਦਾ ਤੁਸੀਂ ਦਿਮਾਗ ਨੂੰ ਵਿੱਚ ਇਨਵੋਲਵ ਕਰਨਾ ਹੀ ਨਹੀਂ। ਨੈਕਸਟ ਦੋਸਤੋ, ਟਾਈਮ 'ਤੇ ਘੱਟ ਧਿਆਨ ਦੇਵੋ। ਸਕਰੀਨ ਦੇ ਉੱਤੇ ਤੁਹਾਨੂੰ ਟਾਈਮ ਦਿਖ ਰਿਹਾ ਹੋਵੇਗਾ ਦੋਸਤੋ, ਅਤੇ ਮੋਸਟਲੀ ਪ੍ਰਖਿਆਰਥੀ ਕੀ ਕਰਦੇ ਆ, ਅਤੇ ਉਹ ਇੱਕ ਚੁੰਕ ਟਾਈਪ ਕਰਨਗੇ ਜਾਂ 1-2 ਲਾਈਨਾਂ ਟਾਈਪ ਕਰਨਗੇ, ਫਿਰ ਟਾਈਮ ਨੂੰ ਦੇਖਣਗੇ। ਉਸ ਨਾਲ ਦੋਸਤੋ ਕੀ ਹੋਵੇਗਾ, ਇੱਕ ਤਾਂ ਤੁਹਾਡਾ ਉਸ ਨਾਲ ਟਾਈਮ ਵੀ ਖਰਾਬ ਹੋਵੇਗਾ, ਦੂਜਾ ਤੁਹਾਨੂੰ ਟੈਨਸ਼ਨ ਕ੍ਰੀਏਟ ਹੋਵੇਗੀ, ਮੇਰਾ ਟਾਈਮ ਘੱਟ ਰਿਹਾ ਹੈ, ਮੇਰੇ ਤੋਂ ਟਾਈਪ ਨਹੀਂ ਹੋ ਰਿਹਾ, ਤੁਸੀਂ ਤੇ ਉੱਪਰ 'ਤੇ ਕੌਨਸਨਟਰੇਟ ਨਹੀਂ ਕਰ ਪਾਓਗੇ। ਤੁਸੀਂ ਇਸ ਕਰਕੇ ਟਾਈਮ ਨੂੰ ਬਿਲਕੁਲ ਵੀ ਨਹੀਂ ਦੇਖਣਾ ਸਕਰੀਨ 'ਤੇ, ਤੁਸੀਂ ਬਸ ਧਿਆਨ ਦੇਣਾ ਹੈ ਸ਼ਬਦ 'ਤੇ, ਤੁਸੀਂ ਉਹ ਸ਼ਬਦ ਦੇਖ ਕੇ ਆਪਣੇ ਟਾਈਪ ਕਰਦੇ ਰਹਿਣਾ ਹੈ। ਨੈਕਸਟ ਦੋਸਤੋ, ਹੋਰਾਂ ਦੇ ਕੀਵਰਡ ਦੀ ਆਵਾਜ਼ ਇਗਨੋਰ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਇਗਨੋਰ ਕਰਨ ਦਾ ਇੱਕੇ ਤਰੀਕਾ ਹੈ ਕਿ ਤੁਸੀਂ ਬੋਲ ਕੇ ਟਾਈਪ ਕਰੋ ਅਤੇ ਉਹਨਾਂ ਦੀ ਆਵਾਜ਼ ਆਟੋਮੈਟਿਕਲੀ ਇਗਨੋਰ ਹੋ ਜਾਵੇਗੀ। ਨੈਕਸਟ ਦੋਸਤੋ, ਕਿਸੇ ਇੱਕ ਅੱਧੇ ਸ਼ਬਦ ਨੂੰ ਲੈ ਕੇ ਅੜੀਅਲ ਨਾ ਬਣੋ। ਹਾਂ ਦੋਸਤੋ, ਇਹ ਵੀ ਬਹੁਤ ਹੀ ਇੰਪੋਰਟੈਂਟ ਗੱਲ ਹੈ। ਜਿਵੇਂ ਆਪਾਂ ਸੋਚੀਏ ਵੀ ਆਪਾਂ ਨੂੰ ਆਪਾਂ ਦੇਖਦੇ ਹਾਂ ਆਪਾਂ ਨੂੰ ਕੋਈ ਸ਼ਬਦ ਨਹੀਂ ਆ ਰਿਹਾ ਅਤੇ ਆਪਣੇ ਲਈ ਬਿਲਕੁਲ ਨਵਾਂ ਹੈ, ਅਤੇ ਆਪਾਂ ਨੇ ਪ੍ਰੈਕਟਿਸ ਵੀ ਨਹੀਂ ਕੀਤੀ ਉਹਦੀ, ਅਤੇ ਆਪਾਂ ਉੱਥੇ ਸੋਚੀਏ ਵੀ ਆਪਾਂ ਨੇ ਇਹ ਟਾਈਪ ਕਰਨਾ ਹੀ ਕਰਨਾ ਹੈ। ਦੋਸਤੋ, ਇੰਨੀ ਅੜੀਅਲਪਣਾ ਨਾ ਦਿਖਾਇਓ, ਉੱਥੇ ਆਪਣੇ ਕੋਲ ਲਿਮਟਡ ਟਾਈਮ ਹੋਵੇਗਾ, ਠੀਕ ਹੈ ਨਾ। ਆਪਾਂ ਉੱਥੇ ਉਸ ਵਰਡ ਨੂੰ ਨਹੀਂ ਲੱਭ ਸਕਦੇ ਹੈ, ਉਸ ਨੂੰ ਤੁਸੀਂ ਉਸ ਦੀ ਜਗ੍ਹਾ 'ਤੇ ਕੁਛ ਹੋਰ ਲਿਖ ਕੇ ਸਕਿੱਪ ਕਰ ਦਿਓ, ਬਟ ਤੁਸੀਂ ਅੜੀਅਲ ਨਹੀਂ ਬਣਨਾ, ਆਪਣਾ ਟਾਈਮ ਨਹੀਂ ਖਰਾਬ ਕਰਨਾ। ਉਸ ਨਾਲ ਕੀ ਹੋਵੇਗਾ, ਟਾਈਮ ਖਰਾਬ ਹੋਵੇਗਾ ਅਤੇ ਤੁਹਾਡਾ ਟਾਈਮ ਘਟੇਗਾ, ਤੁਹਾਡੀ ਗਰੋਥ ਸਪੀਡ ਘਟੇਗੀ, ਤੁਹਾਡੀ ਐਕੂਰੇਸੀ ਘਟੇਗੀ, ਤਾਂ ਕਰਕੇ ਉਸ ਨੂੰ ਉਸੇ ਟਾਈਮ ਛੱਡ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਨੈਕਸਟ ਦੋਸਤੋ, ਜੋ ਘਰੋਂ ਸਟ੍ਰੈਟਜੀ ਬਣਾ ਕੇ ਆਏ ਹੋ ਉੱਦਾਂ ਹੀ ਟੈਸਟ ਦੇਵੋ, ਕੁਝ ਨਵਾਂ ਕਰਨ ਦੀ ਕੋਸ਼ਿਸ਼ ਨਾ ਕਰੋ। ਇਹੀ ਦੋਸਤੋ, ਜਿਵੇਂ ਕਿ ਪਿਛਲੇ ਪੁਆਇੰਟ 'ਚ ਦੱਸਿਆ ਤੁਹਾਨੂੰ ਵੀ ਕਿਸੇ ਉਹਨੂੰ ਸਪੈਸ਼ਲ ਸਿੰਬਲ ਨੂੰ ਜਾਂ ਜੋ ਤੁਸੀਂ ਪ੍ਰੈਕਟਿਸ ਨਹੀਂ ਕੀਤੀ ਕਿਸੇ ਅੱਖਰ ਨੂੰ, ਸ਼ਬਦ ਨੂੰ ਅਤੇ ਉਸ ਨੂੰ ਟਾਈਪ ਕਰਨ ਦੀ ਕੋਸ਼ਿਸ਼ ਨਾ ਕਰੋ, ਠੀਕ ਹੈ ਨਾ। ਜਾਂ ਤੁਹਾਡੀ ਪ੍ਰੈਕਟਿਸ ਨਹੀਂ ਹੋਈ ਉਸ ਰਿਲੇਟਡ, ਅਤੇ ਤੁਸੀਂ ਮਤਲਬ ਕਿ ਬਸ ਉਹੀ ਟਾਈਪ ਕਰਨਾ ਜੋ ਤੁਸੀਂ ਪਹਿਲਾਂ ਅਭਿਆਸ 'ਚ ਕਰ ਚੁੱਕੇ ਹੋ, ਠੀਕ ਹੈ ਨਾ। ਉਸ ਇੱਕ ਅੱਧੇ 2 ਸ਼ਬਦਾਂ ਨਾਲ ਤੁਹਾਡਾ ਕੋਈ ਫਰਕ ਨਹੀਂ ਪੈਣ ਲੱਗਿਆ, ਤੁਹਾਡੀ ਸਪੀਡ 'ਤੇ ਕੋਈ ਐਕੂਰੇਸੀ 'ਤੇ, ਤਾਂ ਕਰਕੇ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈ। ਤੁਸੀਂ ਉੱਦਾਂ ਦੀ ਉਹ ਸਟ੍ਰੈਟਜੀ ਬਣਾ ਕੇ ਚੱਲਣਾ ਹੈ ਜੋ ਤੁਸੀਂ ਘਰ ਤੋਂ ਬਣਾ ਕੇ ਆਏ ਹੋ, ਵੀ ਮੈਂ ਇੱਦਾਂ ਟਾਈਪ ਕਰਨਾ, ਇੰਨੇ ਮਿੰਟ ਦੇ ਵਿੱਚ ਇਹ ਪੈਰਾ ਟਾਈਪ ਕਰ ਲੈਣਾ ਹੈ ਜਾਂ ਇੱਦਾਂ ਕਰ ਲੈਣਾ ਹੈ। ਉਹੀ ਕੁਛ ਸੋਚ ਕੇ ਉਹੀ ਕੁਛ ਕਰਨਾ ਹੈ ਐਗਜ਼ਾਮ ਸੈਂਟਰ ਦੇ ਅੰਦਰ ਵੀ। ਨਵਾਂ ਸਿੱਖਣਾ ਬੰਦ ਕਰੋ। ਇਹੀ ਹੈ ਦੋਸਤੋ। ਹੁਣ ਮੈਂ ਤੁਹਾਨੂੰ ਗੱਲ ਕਰਨ ਰਿਹਾ ਐਗਜ਼ਾਮ ਡੇਟ ਤੋਂ ਕੁਝ ਦਿਨ ਪਹਿਲਾਂ ਕੀ ਕਰੀਏ ਕੀ ਨਾ ਕਰੀਏ, ਅਤੇ ਹੁਣ 2-3 ਦਿਨ ਰਹਿ ਗਏ ਦੋਸਤੋ, ਅਤੇ ਮੇਰੇ ਕਈ ਦੋਸਤ ਕੁਝ ਸਿੱਖਣ ਪਰ ਲੱਗੇ ਹੋਏ ਵੀ ਆਪਾਂ ਸਿੰਬਲਸ ਸਿੱਖ ਲਈਏ, ਕੋਡਸ ਦੇ ਜ਼ਰੀਏ ਆਹ ਸਿੰਬਲ ਸਿੱਖ ਲਈਏ, ਅਤੇ ਦੋਸਤੋ ਕਿੰਨੇ ਕੁ ਤੁਸੀਂ ਕੋਡ ਯਾਦ ਰੱਖ ਸਕਦੇ ਹੋ, ਤੁਸੀਂ ਕਨਫਿਊਜ਼ ਹੋ ਜਾਵੋਗੇ। ਇੰਨਾ ਨਵਾਂ ਸਿੱਖਣਾ ਬੰਦ ਕਰ ਦਿਓ, ਅਤੇ ਹੁਣ ਸਿਰਫ ਸਿੰਪਲ ਤੋਂ ਸਿੰਪਲ ਆਪਣੀ ਤਿਆਰੀ ਕਰਦੇ ਰਹੋ, ਵੱਧ ਤੋਂ ਵੱਧ ਅਭਿਆਸ ਕਰੋ, ਵੱਧ ਤੋਂ ਵੱਧ ਸ਼ਬਦ ਟਾਈਪ ਕਰੋ, ਸਵੇਰੇ ਸ਼ਾਮ ਆਪਣੀ ਟਾਈਪਿੰਗ ਦੀ ਤਿਆਰੀ ਕਰਦੇ ਰਹੋ। ਹੁਣ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਬਿਲਕੁਲ ਨਾ ਕਰੋ, ਬਹੁਤਾ ਸਿੰਬਲਸ ਦੇ ਉੱਤੇ ਕੰਸਨਟਰੇਟ ਨਾ ਕਰੋ। ਇਹ ਸਾਰੀਆਂ ਚੀਜ਼ਾਂ ਦੋਸਤੋ ਤੁਹਾਡਾ ਟਾਈਮ ਖਰਾਬ ਕਰਨ ਵਾਲੀਆਂ ਨੇ, ਅਤੇ ਕੋਈ ਜ਼ਿਆਦਾ ਸਿੰਬਲਸ ਨਹੀਂ ਆਉਣ ਵਾਲੇ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਤੁਸੀਂ ਬਸ ਸਿੰਪਲ ਸ਼ਬਦਾਵਲੀ ਦੇ ਉੱਤੇ ਆਪਣਾ ਧਿਆਨ ਦੇਣਾ ਹੈ, ਸ਼ਬਦਾਵਲੀ ਕਰਨੀ ਹੈ ਦੋਸਤੋ, ਅਤੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰੋ। ਨੈਕਸਟ ਦੋਸਤੋ, ਸੁਣੋ ਸਭ ਦੀ, ਕਰੋ ਮਨ ਦੀ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਦੋਸਤੋ। ਆਪਣੀ ਸਟ੍ਰੈਟਜੀ ਬਣਾਓ, ਮਤਲਬ ਕਿ ਆਪਣੇ ਤਰੀਕੇ ਨਾਲ ਤੁਸੀਂ ਟਾਈਪ ਟੈਸਟ ਕਲੀਅਰ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਵੱਖਰੇ ਬਣੋਗੇ ਤਾਂ ਹੀ ਤੁਸੀਂ ਮਤਲਬ ਕਿ ਉਹਨਾਂ 10-11 ਹਜ਼ਾਰ ਦੇ ਵਿੱਚੋਂ ਅੱਗੇ ਨਿਕਲ ਕੇ ਆਵੋਗੇ। ਜੇ ਤੁਸੀਂ ਉਹੀ ਸਾਰਿਆਂ ਦੇ ਨਾਲ ਮਿਕਸਅਪ ਹੋ ਕੇ ਚੱਲੋਗੇ, ਉਹੀ ਗੱਲਾਂ ਉਹ ਕਰ ਰਹੇ ਆ, ਉਹੀ ਗੱਲਾਂ ਤੁਸੀਂ ਕਰ ਰਹੇ ਆ, ਫਿਰ ਉੱਥੇ ਕੰਪੀਟੀਸ਼ਨ ਆ, ਉੱਥੇ ਤਾਂ ਦੋਸਤੋ ਤੁਹਾਨੂੰ ਅਲੱਗ ਹੋਣਾ ਹੀ ਪੈਣਾ, ਠੀਕ ਹੈ ਨਾ। ਆਪਣੇ ਤਰੀਕੇ ਨਾਲ ਆਪਣੀ ਸਟ੍ਰੈਟਜੀ ਨਾਲ ਅੱਗੇ ਵਧੋ। ਨੈਕਸਟ ਦੋਸਤੋ, ਅਭਿਆਸ ਜ਼ਿਆਦਾ ਤੋਂ ਜ਼ਿਆਦਾ ਕਰੋ। ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਜਿੰਨਾ ਅਭਿਆਸ ਕਰੋਗੇ ਦੋਸਤੋ ਉਨਾ ਵਧੀਆ ਰਹੇਗਾ। ਹਰੇਕ ਚੀਜ਼ ਨੂੰ ਆਪਾਂ ਜ਼ਿਆਦਾ ਕਰਦੇ ਨਾਲ ਉਨਾ ਜ਼ਿਆਦਾ ਨਿਖਾਰ ਆਉਂਦਾ। ਹਰੇਕ ਐਕਸਪੀਰੀਅੰਸ ਜਿੰਨਾ ਆਪਾਂ ਨੂੰ ਜ਼ਿਆਦਾ ਹੋਵੇਗਾ ਉਨਾ ਆਪਾਂ ਵਧੀਆ ਪਰਫੋਰਮ ਕਰਦੇ ਹਾਂ। ਤਾਂ ਕਰਕੇ ਦੋਸਤੋ ਜਿੰਨੀ ਜ਼ਿਆਦਾ ਤੁਸੀਂ ਟਾਈਪਿੰਗ ਦਾ ਅਭਿਆਸ ਕਰਦੇ ਰਹੋਗੇ, ਤੁਹਾਡੀ ਉਨੀ ਸਪੀਡ ਅਤੇ ਐਕੂਰੇਸੀ ਵਧੀ ਜਾਵੇਗੀ। ਨੈਕਸਟ ਦੋਸਤੋ, ਸਿਹਤ ਦਾ ਖਿਆਲ ਰੱਖੋ। ਹੁਣ 2-3 ਦਿਨ ਰਹਿ ਗਏ, ਮਤਲਬ ਕਿ ਤੁਹਾਨੂੰ ਆਪਣੀ ਸਿਹਤ ਦਾ ਖਿਆਲ ਵੀ ਪ੍ਰੋਪਰ ਰੱਖਣਾ ਪੈਣਾ ਦੋਸਤੋ, ਅਤੇ ਤੁਸੀਂ ਇੰਨੀ ਮਿਹਨਤ ਕਰੀ ਹੋਈ ਆ, ਸਾਲ ਹੋ ਗਿਆ ਤੁਹਾਨੂੰ ਟਾਈਪਿੰਗਾਂ ਕਰਦੇ ਨੂੰ, ਕਿਸੇ ਨੂੰ 6 ਮਹੀਨੇ ਹੋ ਗਏ ਮੇਰੇ ਦੋਸਤਾਂ ਨੂੰ। ਤਾਂ ਕਰਕੇ ਹੁਣ ਕੁਛ ਇੱਦਾਂ ਦਾ ਨਾ ਖਾਇਓ, ਬਾਹਰ ਦਾ ਨਾ ਖਾਇਓ, ਅਤੇ ਆਪਣੀ ਸਿਹਤ ਦਾ ਖਿਆਲ ਰੱਖਿਓ ਤਾਂ ਜੋ ਤੁਹਾਨੂੰ ਟਾਈਪਿੰਗ ਟੈਸਟ ਦੇ ਦੌਰਾਨ ਕੋਈ ਦਿੱਕਤ ਨਾ ਆਵੇ। ਘਰੇ ਕਿਸੇ ਨੂੰ ਆਪਣੇ ਕੋਲ ਬਿਠਾ ਕੇ ਟਾਈਪ ਕੀਤਾ ਜਾਵੇ ਦੋਸਤੋ। ਇਹ ਸਭ ਤੋਂ ਬੜੀ ਅਤੇ ਇੰਪੋਰਟੈਂਟ ਗੱਲ ਆ ਕਿ ਘਰੇ ਤੁਸੀਂ ਆਪਣੇ ਭਰਾ ਭੈਣ ਜਾਂ ਆਪਣੇ ਡੈਡ ਮੋਮ ਨੂੰ ਕੋਲ ਬਿਠਾ ਕੇ ਟਾਈਪਿੰਗ ਦੀ ਪ੍ਰੈਕਟਿਸ ਕਰੋ, ਠੀਕ ਹੈ ਨਾ।
ਜਾਂ ਫਿਰ ਕਿਤੇ ਤੁਸੀਂ ਕੈਫੇ ਦੇ ਵਿੱਚ ਜਾ ਕੇ ਆਪਣੇ ਦੋਸਤਾਂ ਨੂੰ ਬਿਠਾ ਕੇ ਉੱਥੇ ਜਾ ਕੇ ਟਾਈਪਿੰਗ ਦੀ ਪ੍ਰੈਕਟਿਸ ਕਰੋ। ਇਸ ਨਾਲ ਕੀ ਹੋਵੇਗਾ, ਨਵੇਂ ਨਵੇਂ ਬੰਦਿਆਂ ਨੂੰ ਆਪਣੇ ਕੋਲ ਬਿਠਾ ਕੇ ਪ੍ਰੈਕਟਿਸ ਕਰੋ, ਕਿਸੇ ਇੰਸਟੀਚਿਊਟ ਦੇ ਵਿੱਚ ਜਾ ਕੇ, ਕਿਉਂਕਿ ਉੱਥੇ ਸਾਰੇ ਸਟੂਡੈਂਟਸ ਨਿਊ ਆਉਂਦੇ ਆ, ਉਹਨਾਂ ਦੇ ਵਿਚਕਾਰ ਟਾਈਪਿੰਗ ਕਰਨ ਦੀ ਕੋਸ਼ਿਸ਼ ਕਰੋ। ਇਸ ਨਾਲ ਕੀ ਹੋਵੇਗਾ, ਤੁਸੀਂ ਪਹਿਲਾਂ ਹੀ ਪ੍ਰੈਸ਼ਰ ਹੈਂਡਲ ਕਰਨਾ ਸਿੱਖ ਜਾਵੋਗੇ। ਵੈਸੇ ਤੁਸੀਂ ਪ੍ਰੈਸ਼ਰ ਤਾਂ ਬਿਲਕੁਲ ਲੈ ਕੇ ਵੀ ਨਹੀਂ ਆਉਣਾ, ਕੋਈ ਬੜੀ ਗੱਲ ਨਹੀਂ ਹੈ ਦੋਸਤੋ, ਐਗਜ਼ਾਮ ਤਾਂ ਹੁੰਦੇ ਹੀ ਰਹਿੰਦੇ ਆ। ਜਿੰਨਾ ਤੁਸੀਂ ਇਹ ਸੋਚੀ ਜਾਵੋਗੇ ਕਿ ਬਹੁਤ ਹੀ ਸਪੈਸ਼ਲ ਹੈ ਮੇਰੇ ਲਈ, ਇੱਦਾਂ ਉਹ, ਤਾਂ ਕਰਕੇ ਉਨਾ ਤੁਹਾਡੇ 'ਤੇ ਜ਼ਿਆਦਾ ਪ੍ਰੈਸ਼ਰ ਆਵੇਗਾ। ਤੁਸੀਂ ਸਿੰਪਲ ਸੋਚ ਕੇ ਜਾਣਾ ਅਤੇ ਸਿੰਪਲੀ ਆਪਣਾ ਟੈਸਟ ਕਲੀਅਰ ਕਰਕੇ ਆਉਣਾ ਹੈ। ਜੇਕਰ ਦੋਸਤੋ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ, ਅਤੇ ਨਾ ਹੀ ਦੋਸਤੋ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਥੈਂਕਸ ਦੋਸਤੋ ਫॉर ਵਾਚਿੰਗ ਦਿਸ ਵੀਡੀਓ।